ਆਪਾਂ ਇਹ ਤਿਆਰ ਕਰਵਾਈ ਆ ਜਾਨਵਰਾਂ ਨੂੰ ਦਾਣੇ ਪਾਉਣ ਵਾਸਤੇ। 3 ਕੁ ਇਹ ਤਿਆਰ ਕਰਵਾਏ ਨੇ, ਇੱਕ ਚਾਦਰ ਦੇ ਤਿਆਰ ਹੋਏ ਨੇ। ਤਕਰੀਬਨ ਇਹ ਤਿੰਨੇ 2000 ਰੁਪਏ ਤਿਆਰ ਹੋਏ ਨੇ। ਤੇ ਸਾਰੇ ਜਾਣੇ ਆਪਾਂ ਉਪਰਾਲਾ ਕਰੀਏ, ਮੂਹਰੇ ਗਰਮੀ ਆਉਂਦੀ ਆ। ਉਹ ਪਾਣੀ ਦਾ ਵੀ ਇੱਕ ਆਪਾਂ ਪੈਪ ਨੂੰ ਵੱਢ ਕੇ ਉਹ ਤਿਆਰ ਕਰਾਂਗੇ, ਉਹਦੇ ਹੇਠਾਂ ਲਾਵਾਂਗੇ, ਉੱਪਰ ਛੱਤ ਦਾ ਵੀ ਕੋਈ ਇੰਤਜ਼ਾਮ ਕਰਾਂਗੇ ਵੀ ਪਾਣੀ ਗਰਮ ਨਾ ਹੋਵੇ। ਸਾਰਿਆਂ ਨੂੰ ਜਾਨਵਰਾਂ ਵਾਸਤੇ ਜਿਹੜਾ ਇਹ ਉਪਰਾਲਾ ਜ਼ਰੂਰ ਕਰਨਾ ਚਾਹੀਦਾ। ਜੇ ਸਾਡੀ ਇਹ ਕੋਸ਼ਿਸ਼ ਚੰਗੀ ਲੱਗੇ ਤਾਂ ਸਾਡਾ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ।